ਪਹਿਲਾਂ ਇੱਕ ਸਿੰਘ ਦੇ ਇੱਕ ਦੁਕਾਨਦਾਰ ਵੱਲੋਂ ਦਮਾਲਾ ਅਤੇ ਦਾੜੇ ਪ੍ਰਕਾਸ਼ ਨੂੰ ਹੱਥ ਪਾਇਆ ਗਿਆ ਸੀ ਅਤੇ ਦੁਕਾਨਦਾਰ ਵੱਲੋਂ ਉਹਨਾਂ ਦਾ ਆਟੋ ਜਿਹੜਾ ਵਾ ਉੱਥੇ ਦੁਕਾਨ ਦੇ ਵਿੱਚ ਲਵਾਇਆ ਗਿਆ ਸੀ। ਅੱਜ ਇੱਥੇ ਇਕੱਠ 'ਚ ਸਾਰੇ ਤਾਂ ਇਕੱਠੇ ਹੋਏ ਆ ਜੋ ਇੰਨੇ ਦਿਨ ਹੋ ਗਏ ਨੇ, ਅੱਜ 15 ਦਿਨ ਹੋ ਗਏ ਆ, ਕੋਈ ਵੀ ਕਾਰਵਾਈ ਨਹੀਂ ਹੋਈ। ਅੱਜ ਅਸੀਂ ਸਾਰੇ ਜਥੇਬੰਦੀਆਂ ਥਾਣੇ ਦੇ ਬੈਟਰੀ ਲਈ ਸੀ ਦੁਕਾਨਦਾਰ ਕੋਲ 4000 ਰੁਪਏ ਦੀ, 2000 ਸਿੰਘ ਨੇ ਦੇ ਦਿੱਤਾ, 2000 ਉਹਨਾਂ ਨੇ ਕਿਹਾ ਵੀ ਥੋੜ੍ਹੇ ਦਿਨ ਬਾਅਦ ਦੇ ਦਾਂਗੇ, ਪਰ ਦੁਕਾਨਦਾਰ ਵੱਲੋਂ ਧੱਕੇਸ਼ਾਹੀ ਕੀਤੀ ਗਈ। ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਮੈਂ ਕਰਨ ਮੇਰਕਾ ਜੀ ਵਾਲਮੀਕੀ ਤੀਰਥ ਧੂਣਾ ਸਾਹਿਬ ਤੋਂ। ਜੋ ਕੁਛ ਹੀ ਦਿਨ ਪਹਿਲਾਂ ਇੱਕ ਸਿੰਘ ਦੇ ਇੱਕ ਦੁਕਾਨਦਾਰ ਵੱਲੋਂ ਦਮਾਲਾ ਅਤੇ ਦਾੜੇ ਪ੍ਰਕਾਸ਼ ਨੂੰ ਹੱਥ ਪਾਇਆ ਗਿਆ ਸੀ ਅਤੇ ਦੁਕਾਨਦਾਰ ਵੱਲੋਂ ਉਹਨਾਂ ਦਾ ਆਟੋ ਜਿਹੜਾ ਵਾ ਉੱਥੇ ਦੁਕਾਨ ਦੇ ਵਿੱਚ ਲਵਾਇਆ ਗਿਆ ਸੀ, ਉਹਦੇ ਤਹਿਤ ਵੇਰਕੇ ਥਾਣੇ SH ਅਮਨਜੋਤ ਕੌਰ ਜੀ ਨੂੰ ਦਰਖਾਸਤ ਵੀ ਦਿੱਤੀ ਗਈ ਸੀ, ਜੋ ਕਿ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋਈ ਉਹਨਾਂ ਵੱਲੋਂ। ਜੋ ਕਿ ਅੱਜ ਇੱਥੇ ਇਕੱਠ 'ਚ ਸਾਰੇ ਤਾਂ ਇਕੱਠੇ ਹੋਏ ਆ ਜੋ ਇੰਨੇ ਦਿਨ ਹੋ ਗਏ ਨੇ, ਅੱਜ 15 ਦਿਨ ਹੋ ਗਏ ਆ, ਕੋਈ ਵੀ ਕਾਰਵਾਈ ਨਹੀਂ ਹੋਈ। ਅੱਜ ਅਸੀਂ ਸਾਰੇ ਜਥੇਬੰਦੀਆਂ ਥਾਣੇ ਦੇ ਵਿੱਚ ਪਹੁੰਚੀਆਂ ਵਾਂ, ਜੋ ਕਿ ਅੱਜ SHO ਤੇ ਆਪ ਛੁੱਟੀ 'ਤੇ ਆ, ਪਰ ਜੋ ਐਡੀਸ਼ਨਲ SHO ਸਬ ਇੰਸਪੈਕਟਰ ਤਰਸੇਮ ਸਿੰਘ ਜੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵਾ ਜੋ ਵੀ ਬਣਦੀ ਕਾਰਵਾਈ ਆ ਕਾਨੂੰਨੀ ਉਹ ਉਹਨਾਂ 'ਤੇ ਕੀਤੀ ਜਾਏਗੀ ਅਤੇ ਸਿੰਘ ਨੂੰ ਇਨਸਾਫ ਦਵਾਇਆ ਜਾਏਗਾ। ਇਹਨੂੰ 14 ਤਰੀਕ ਦਾ ਵਾਕਿਆ ਜੀ, ਅਗਰ ਨਾ ਮਸਲਾ ਲੱਗਦਾ ਅਗਲਾ ਤਾਂ ਦੱਸਿਆ। ਵੇਖੋ ਜੀ, ਜੇ ਤਾਂ ਕਾਰਵਾਈ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ ਨੇ ਅਤੇ ਜੋ ਵੀ ਬਣਦੀ ਕਾਰਵਾਈਆਂ ਫਿਰ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਦੇ ਉੱਤੇ ਕੀਤੀਆਂ ਜਾਣਗੀਆਂ। ਜਿਹੜਾ ਆਟੋ ਸੀ ਬੈਟਰੀ ਕਰਕੇ ਖੋਇਆ ਗਿਆ ਸੀ? ਬਿਲਕੁਲ ਜੀ, ਸਿੰਘ ਨੇ ਜੀ ਇੱਕ ਬਹੁਤ ਭਲਾਮਾਨ ਸਿੰਘ ਆ ਜੀ, ਬਹੁਤ ਇੱਕ ਸਾਫ ਇਨਸਾਨ, ਉਹਨਾਂ ਨੇ ਬੈਟਰੀ ਲਈ ਸੀ ਦੁਕਾਨਦਾਰ ਕੋਲ 4000 ਰੁਪਏ ਦੀ, 2000 ਸਿੰਘ ਨੇ ਦੇ ਦਿੱਤਾ, 2000 ਉਹਨਾਂ ਨੇ ਕਿਹਾ ਵੀ ਥੋੜ੍ਹੇ ਦਿਨ ਬਾਅਦ ਦੇ ਦਾਂਗੇ, ਪਰ ਦੁਕਾਨਦਾਰ ਵੱਲੋਂ ਧੱਕੇਸ਼ਾਹੀ ਕੀਤੀ ਗਈ। ਉਹਨਾਂ ਦਾ ਆਟੋ ਹੀ ਉੱਥੇ ਲਵਾਇਆ ਗਿਆ ਜੋ ਕਿ ਉਹਨਾਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਸੀ, ਉਹ ਜੋ ਥਾਣੇ ਵੱਲੋਂ SHO ਵੱਲੋਂ ਨਹੀਂ ਹੋਈ। ਵੇਖੋ ਜੀ, ਜੇ ਇਹੀ ਘਟਨਾ ਹੁੰਦੀਆਂ ਰਹੀਆਂ ਫਿਰ ਜਥੇਬੰਦੀਆਂ ਕੀ ਕਰਨ? ਦੱਸੋ, ਜੇ ਕਹਿੰਦੇ ਜੇ ਧਰਨਾ ਪ੍ਰਦਰਸ਼ਨ ਜਥੇਬੰਦੀਆਂ ਕਰਦੀਆਂ ਵਾਂ, ਜੇ ਪ੍ਰਸ਼ਾਸਨ ਸਾਡੀ ਸਾਥ ਦੇਵੇ, ਪ੍ਰਸ਼ਾਸਨ ਉਸੇ ਵੇਲੇ ਸਪੋਰਟ ਕਰਕੇ ਪਰਚਾ ਦਰਜ ਕਰ ਦਿੰਦਾ ਤਾਂ ਇੱਥੋਂ ਤੱਕ ਗੱਲ ਪਹੁੰਚਣੀ ਸੀ। ਇਸ ਕਰਕੇ ਬੇਨਤੀ ਕਰਦੇ ਹਾਂ SHO ਨੂੰ ਕਿ ਜਿਹੜੀ ਇਹ ਬਣਦੀ ਕਾਰਵਾਈ ਆ ਜਲਦ ਤੋਂ ਜਲਦ ਕੀਤੀ ਜਾਵੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਤਾਂ ਕੋਈ ਜਿਹੜਾ ਬਾਬਾ ਜੀ ਨਾ ਉਹਨਾਂ ਦੇ ਆਟੋ ਚਲਾਉਂਦੇ ਨੇ ਤਾਂ ਉੱਥੇ ਆਟੋ ਬਣਾਉਣ ਤੋਂ ਬੈਟਰੀ ਵਗੈਰਾ ਪਾਉਣ ਤੋਂ ਉਹਨਾਂ ਕੋਲ ਪੈਸਿਆਂ ਦਾ ਆਪਸ ਵਿੱਚ ਲੈਣ ਦੇਣ ਦਾ ਹੋਇਆ ਮਸਲਾ, ਉੱਥੇ ਵੀ ਬਾਬਾ ਜੀ ਦੇ ਪੈਸੇ ਤੋਂ ਵੱਧ ਘੱਟ ਤੋਂ, ਤਾਂ ਉਹਦੇ ਨਾਲ ਆਪਸ ਵਿੱਚ ਝਗੜਾ ਹੋਇਆ ਦੋਨਾਂ ਦਾ, ਤਾਂ ਉਹਦੇ ਦੂਜੇ ਦਿਨ ਸੱਟ ਕਾਫੀ ਲੱਗੀ ਤਾਂ ਉਹਦਾ ਕਰਕੇ ਉਹ ਦਾਖਲ ਆ। ਤਾਂ ਇਹਨਾਂ ਦੀ ਚੱਲਣ ਰਹੀ ਤਫਤੀਸ਼ ਚੱਲਣ ਰਹੀ, ਇਹਨਾਂ ਦੀ ਤਸਦੀਕ ਚੱਲਣੀ ਦਰਖਾਸਤ ਦੀ, ਤਾਂ ਜੋ ਵੀ ਬਣਦੀ ਕਾਰਵਾਈ ਦੋਨਾਂ ਦੀ ਹੋ ਜਾਣੀ, ਉਹਨਾਂ ਦੀ ਵੀ ਹੋ ਜਾਣੀ ਬਾਬਾ ਜੀ, ਇਹਨਾਂ ਦੀ ਵੀ ਹੋ ਜਾਣੀ ਜੋ ਵੀ ਹੋਵੇ ਤਸਦੀਕ ਕਰਕੇ।
ਐਸੀ ਨਹੀਂ ਹੋਏਗਾ ਜੇ ਕੋਈ ਗੱਲ ਹੈਗੀ, ਪਰ ਤਸਦੀਕ ਚੱਲਣ ਡੀ ਇਹਦੀ, ਜੇ ਹੋਵੇਗੀ ਐਸੀ ਕੋਈ ਗੱਲ ਤਾਂ ਫਿਰ ਕਾਰਵਾਈ ਕੀਤੀ ਜਾਵੇਗੀ, ਪਰ ਇਹ ਸਾਹਮਣੇ ਆਉਣ ਝਗੜਾ ਪ੍ਰੋਪਰ ਕਿਹੜੀ ਗੱਲ ਨੂੰ ਲੈ ਕੇ? ਇਹ ਝਗੜਾ ਬੈਟਰੀ ਦਾ ਨਾ, ਜਿਹੜੀ ਬੈਟਰੀ ਗੱਡੀ ਦੇ ਆਟੋ ਦੇ ਵਿੱਚ ਬੈਟਰੀ ਪਾਉਣ ਤੋਂ ਆ, ਅਤੇ ਬੈਟਰੀ ਪਾਈ ਉਹਨਾਂ ਤੋਂ ਤਾਂ ਪੈਸਿਆਂ ਦਾ ਲੈਣ ਦੇ ਵਿੱਚ, ਮਸਲਾ ਪਰ ਸਿਰਫ ਪੈਸਿਆਂ ਦਾ ਲੈਣ ਦੇਣ, ਹੋਰ ਐਸੀ ਕੋਈ ਗੱਲ ਅਜੇ ਸਾਹਮਣੇ ਨਹੀਂ ਆਈ, ਪਰ ਫਿਰ ਤਸਦੀਕ ਕਰਦੇ ਜੇ ਕੋਈ ਗੱਲ ਆਏਗੀ ਤਾਂ ਸਾਨੂੰ ਕਰਵਾਈ, ਇਹਨਾਂ ਬਾਬਾ ਜੀ ਨੇ ਕੰਪਲੀਟ ਕੀਤੀ ਹੈ ਤਸਦੀਕ ਚੱਲਣ ਡੀ ਉਹ ਚੀਜ਼ ਦੀ। ਇਹਨਾਂ ਵੱਲੋਂ ਕਿਹਾ ਗਿਆ ਵੀ ਸਾਡੀ ਦਾੜੀ ਨੂੰ ਹੱਥ ਪਾਇਆ ਸੀ ਇਹਨਾਂ ਨੇ, ਸਾਡੀ ਦਮਾਲਾ ਲਾ ਕੇ ਰੱਖ ਲਿਆ, ਉਹ ਇੱਦਾਂ ਦਾ ਕੋਈ ਇਹਨਾਂ ਨੇ ਦੱਸਿਆ ਤੁਹਾਨੂੰ ਸਬੂਤ ਸਬਾਤ ਦਿੱਤਾ? ਨਹੀਂ ਅਜੇ ਕੋਈ ਸਬੂਤ ਨਹੀਂ ਦਿੱਤਾ ਇਹਨਾਂ ਨੇ, ਇਹੋ ਇਹਨਾਂ ਨੂੰ ਕਹਿਣਾ ਵੀ ਅਸੀਂ ਤਸਦੀਕ ਕਰਾਂਗੇ ਇਸ ਚੀਜ਼ ਦੀ, ਅਤੇ ਉਹ ਜਿਹੜੇ ਮੇਨ ਜਿਹਨਾਂ ਨਾਲ ਗੱਲ ਵਾਪਰੀ ਉਹ ਵੀ ਨਹੀਂ ਲੈ, ਉਹ ਨਾਲ ਹੀ ਨਹੀਂ ਆਏ, ਮੈਂ ਤਾਂ ਕਿ ਉਹਨੇ ਬੁਲਾਓ ਲਿਆਉਦੇ ਪੁੱਛਦੇ ਉਹਨੇ ਵੀ ਕੀ ਗੱਲ ਸਾਰੀ ਵਾਪਰੀ ਹੈਗੀ ਆ, ਅਤੇ ਤੁਸੀਂ ਕਰਾਂਗੇ ਜਿਹੜੀ ਬਣਦੀ ਕਾਰਵਾਈ ਕਰਾਂਗੇ ਦੋਨਾਂ ਧਿਰਾਂ ਵੱਲੋਂ ਜੋ ਵੀ ਹੋਵੇ।